जी दोस्तों, स्वागत है तुहाडा साडे यूट्यूब चैनल कौशिक इलैक्ट्रिकल्स 'ਚ। ਤੇ ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਐਕਸਟੈਂਸ਼ਨ ਬੋਰਡ ਬਣਾਵਾਂਗੇ, ਜਿਸ ਵਿੱਚ ਆਪਾਂ 4 ਪਲੱਗ, ਇੱਕ ਸਵਿਚ ਤੇ ਇੰਡੀਕੇਟਰ ਤੇ 3 ਕੋਰ ਜੋ ਤਾਰ ਹੈ ਉਹ ਲਾਵਾਂਗੇ ਤੇ ਉਸ ਦੇ ਨਾਲ ਇੱਕ ਪਲੱਗ। ਤਾਂ ਚਲੋ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਮੈंने ਇੱਕ ਜੋ ਐਲੂਮੀਨੀਅਮ ਦੀ ਪਲਾਈ ਬੋਰਡ ਲੱਤੀ ਆ, ਤੁਸੀਂ ਲੱਕੜ ਦੀ ਵੀ ਲੈ ਸਕਦੇ ਹੋ, ਵੁੱਡ ਦੀ। ਤੇ ਇਸ ਵਿੱਚ ਆਪਾਂ ਪਲੱਗ ਦੇ ਸਾਈਜ਼ ਦਾ ਕੱਟ ਹੈ ਜੋ ਲਗਾ ਲਿਆ, ਇਸ ਨੂੰ ਕੱਟ ਲਵਾਂਗੇ। ਤੁਸੀਂ ਵੀ ਇਸ ਤਰ੍ਹਾਂ ਹੀ ਕੱਟ ਸਕਦੇ ਹੋ। ਤੇ ਕੱਟਣ ਤੋਂ ਬਾਅਦ ਆਪਾਂ ਇਸ ਵਿੱਚ ਪਲੱਗ ਫਿੱਟ ਕਰਕੇ ਦੇਖ ਲੈਂਦੇ ਹਾਂ, ਪਲੱਗ ਪੂਰਾ ਸਹੀ ਫਿੱਟ ਆ ਰਿਹਾ ਹੈ। ਆਪਾਂ ਸਾਰੇ ਪਲੱਗਾਂ ਨੂੰ ਫਿੱਟ ਕਰਕੇ ਜੋ ਇਸ ਦੀ ਹੋਲਸ ਨੇ, ਜੋ ਨਟ ਕਸਣ ਵਾਲੇ ਹੋਲਸ ਨੇ, ਉਸ ਦੀ ਮਾਰਕਿੰਗ ਕਰ ਲਵਾਂਗੇ। ਤਾਂ ਆਪਾਂ ਨੇ ਇਸ ਦੇ ਵਿੱਚ ਇੱਕ ਸਵਿਚ ਲਗਾਉਣੀ ਆ, ਉਹ ਵੀ ਲਗਾ ਦਿੱਤੀ ਆ। ਤੇ ਇਸ ਦੇ ਹੋਲਾਂ ਵਿੱਚ ਆਪਾਂ ਜੋ ਨਿਸ਼ਾਨ ਲਗਾ ਕੇ, ਤੁਸੀਂ ਇਸ ਨੂੰ ਦੇਖ ਸਕਦੇ ਹੋ, ਨਿਸ਼ਾਨ ਲਗਾਵਾਂਗੇ ਆਪਾਂ ਇਸ ਦੇ ਵਿੱਚ। ਤਾਂ ਆਪਾਂ ਸਾਰਿਆਂ ਵਿੱਚ ਨਿਸ਼ਾਨ ਲਗਾ ਕੇ ਜੋ ਹੈ ਡਰਿਲ ਦੀ ਮਦਦ ਨਾਲ ਗਲੀਆਂ ਕੱਢ ਲਵਾਂਗੇ, ਹੋਲਸ ਕਰ ਲਵਾਂਗੇ। ਤਾਂ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਤਾਂ ਡਰਿਲ ਚਲਾਉਂਦੇ ਵਕਤ ਥੋੜ੍ਹੀ ਜਿਹੀ ਸਾਵਧਾਨੀ ਵਰਤਣੀ ਚਾਹੀਦੀ ਹੈ ਅਤੇ ਵਰਤਿਓ। ਤਾਂ ਆਪਾਂ ਨੇ ਗਲੀਆਂ ਕੱਢ ਲਈਆਂ ਨੇ, ਤਾਂ ਦੇਖ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਇੱਕ ਇੱਕ ਕਰਕੇ ਜੋ ਹੈ ਪਲੱਗ ਤੇ ਸਵਿਚ ਕੱਸ ਦੇਵਾਂਗੇ। ਤੇ ਮੈंने ਸਾਈਡ ਤੇ ਇੰਡੀਕੇਟਰ ਲਗਾ ਦਿੱਤਾ ਹੈ ਤੇ ਹੋਲ ਕਰਕੇ ਇੱਕ ਇੰਡੀਕੇਟਰ ਦੀ ਜੋ ਹੈ ਪਲੱਗ ਉੱਪਰਲਾ ਜੋ ਢੱਕਣ ਕੱਸ ਦਿੱਤਾ ਹੈ। ਤਾਂ ਮੈਂ ਇਸ ਦੇ ਵਿੱਚ ਹੁਣ ਨਟ ਬੋਲਟ ਲਗਾਊਂਗਾ। ਜਿਹੜੇ ਨਟ ਬੋਲਟ ਨੇ ਉਹ ਚੰਗੀ ਤਰ੍ਹਾਂ ਆਪਾਂ ਨੇ ਇਹ ਕੱਸ ਲਏ ਨੇ, ਤੁਸੀਂ ਵੀ ਚੰਗੀ ਤਰ੍ਹਾਂ ਕੱਸ ਲਿਓ। ਤੇ ਹੁਣ ਆਪਾਂ ਚੱਲਦੇ ਹਾਂ ਇਸ ਦੇ ਕਨੈਕਸ਼ਨਾਂ ਵੱਲ। ਤਾਂ ਕਨੈਕਸ਼ਨ ਕਰਨ ਲਈ ਆਪਾਂ ਜੋ 3 ਵਾਇਰ ਯੂਜ਼ ਕਰਾਂਗੇ। ਰੈੱਡ ਹੈ ਜਿਹੜੀ ਆਪਾਂ ਮੇਨ ਕਹਿ ਦਿੰਦੇ ਹਾਂ, ਬਲੈਕ ਹੈ ਜਿਹੜੀ ਉਹ ਨਿਊਟਰਲ ਯੂਜ਼ ਕਰਾਂਗੇ, ਤੇ 3rd ਹੈ ਜਿਹੜੀ ਉਹ ਆਪਾਂ ਗ੍ਰੀਨ ਅਰਥ ਲਈ ਯੂਜ਼ ਕਰਾਂਗੇ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ ਕਨੈਕਸ਼ਨ। ਸਭ ਤੋਂ ਪਹਿਲਾਂ ਆਪਾਂ ਜੋ ਹੈ ਮੇਨ ਦੇ ਕਨੈਕਸ਼ਨ ਕਰਾਂਗੇ ਰੈੱਡ ਵਾਇਰ ਦੇ। ਰੈੱਡ ਵਾਇਰ ਆਪਣੀ ਸਵਿਚ ਤੋਂ ਲੈ ਕੇ ਜੋ ਹੁੰਦੀ ਹੈ, ਬਾਕੀ ਸਾਰੇ ਲੈਫਟ ਹੈਂਡ ਸਾਈਡ ਹੁੰਦੀ ਆ, ਤੇ ਰਾਈਟ ਹੈਂਡ ਸਾਈਡ ਆਪਣੀ ਜੋ ਹੁੰਦੀ ਆ ਉਹ ਨਿਊਟਰਲ ਹੁੰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਮੈंने ਕਿਸ ਤਰ੍ਹਾਂ ਕਨੈਕਸ਼ਨ ਕੀਤੇ ਨੇ, ਤੇ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਤੇ ਜੋ ਨਿਊਟਰਲ ਹੈ ਆਪਣੀ ਓਨਲੀ ਪਲੱਗ ਦੇ ਵਿੱਚ ਹੀ ਆਊਗੀ, ਸ਼ੌਕਟ ਦੇ ਵਿੱਚ ਹੀ ਆਊਗੀ। ਤੇ ਇਸ ਤੋਂ ਬਾਅਦ ਆਪਾਂ ਅਰਥ ਨੂੰ ਵੀ ਲਾ ਲੈਂਦੇ ਹਾਂ। ਉੱਪਰਲਾ ਪਿੰਨ ਅਰਥ ਦਾ ਹੁੰਦਾ ਹੈ, ਤਾਂ ਆਪਾਂ ਨੇ ਅਰਥ ਲਾ ਲਈ ਹੈ। ਹੁਣ ਆਪਾਂ ਇਸ ਦੇ ਨਾਲ ਜੋ ਇੰਡੀਕੇਟਰ ਦਾ ਕਨੈਕਸ਼ਨ ਕਰਾਂਗੇ ਸਵਿਚ ਦੇ ਨਾਲ। ਤਾਂ ਇੰਡੀਕੇਟਰ ਇਸ ਦੇ ਵਿੱਚ ਫਿਕਸ ਕਰ ਦਿੱਤਾ ਹੈ। ਬਾਜ਼ਾਰ 'ਚੋਂ 15-20 ਰੁਪਏ ਦਾ ਇੰਡੀਕੇਟਰ ਮਿਲ ਜਾਂਦਾ ਹੈ। ਜੋ ਆਪਾਂ ਨੇ ਇੱਕ ਨਿਊਟਰਲ ਦੇ ਦਿੱਤੀ ਹੈ ਇਸ ਨੂੰ, ਇੱਕ ਆਪਾਂ ਨੇ ਇਸ ਨੂੰ ਸਵਿਚ ਦੇ ਵਿੱਚ ਕਨੈਕਸ਼ਨ ਕਰ ਦਿੱਤਾ ਹੈ। ਤਾਂ ਜਦੋਂ ਸਵਿਚ ਔਨ ਹੋਵੇਗੀ ਤਾਂ ਇੰਡੀਕੇਟਰ ਚੱਲੇਗਾ। ਤਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਵੀ 3 ਉਹੀ ਵਾਇਰ ਨੇ ਜੋ ਆਪਾਂ ਨੇ ਉਸ ਦੇ ਵਿੱਚ ਕਨੈਕਸ਼ਨ ਦਿੱਤੇ ਸੀ। ਤਾਂ ਹੁਣ ਆਪਾਂ ਇਸ ਨੂੰ ਵੀ ਉਸੇ ਤਰ੍ਹਾਂ ਲਾ ਲੈਣਾ। ਜੋ ਮੇਨ ਆ ਉਹ ਸਵਿਚ ਵਿੱਚ ਆ ਜਾਏਗੀ, ਤੇ ਨਿਊਟਰਲ ਨੂੰ ਨਿਊਟਰਲ ਨਾਲ ਜੋੜ ਦੇਣਾ ਹੈ, ਤੇ ਅਰਥ ਨੂੰ ਅਰਥ ਦੇ ਨਾਲ। ਤਾਂ ਆਪਾਂ ਕਨੈਕਸ਼ਨ ਨੇ ਜੋ ਕੰਪਲੀਟ ਕਰ ਲੈਂਦੇ ਹਾਂ। ਨੇ ਜੋ ਮੇਨ ਲਾਈਨ ਹੈ ਜਿਹੜੀ ਉਹ ਸਵਿਚ ਵਿੱਚ ਜੋੜਨ ਤੋਂ ਬਾਅਦ ਨਿਊਟਰਲ ਆਪਣੇ ਨਿਊਟਰਲ ਨਾਲ ਜੋੜਤੀ ਹੈ, ਅਰਥ ਨਾਲ ਜੋੜ ਦਿੱਤੀ ਹੈ। ਤੇ ਇਸ ਤੋਂ ਬਾਅਦ ਆਪਾਂ ਜੋ ਹੈ ਸਾਰੇ ਕਨੈਕਸ਼ਨ ਹੋਣ ਦੇ ਕੰਪਲੀਟ ਹੋ ਗਏ ਨੇ, ਤੇ ਆਪਾਂ ਇਸ ਨੂੰ ਇਸ ਦੇ ਵਿੱਚ ਕੱਸ ਦੇਵਾਂਗੇ। ਜੋ ਮੈंने ਹੇਠਾਂ ਬੋਰਡ ਹੈ ਉਹ ਵੀ ਮੈंने ਐਲੂਮੀਨੀਅਮ ਦਾ ਹੀ ਬਣਾਇਆ ਹੈ। ਸਾਈਡ 'ਤੇ 2 ਲੱਕੜ ਦੀ ਸਟ੍ਰਿਪਸ ਲਾ ਕੇ ਉਸ ਦੇ ਵਿੱਚ ਕੱਸ ਦਿੱਤਾ ਹੈ। ਤੇ ਇਸ ਤੋਂ ਬਾਅਦ ਮੈंने ਜੋ ਲੀਡ ਲਈ ਇੱਕ ਸਾਈਡ 'ਤੇ ਹੋਲ ਕਰਕੇ ਲੀਡ ਕੱਢ ਲਈ ਹੈ। ਤੁਸੀਂ ਦੇਖ ਸਕਦੇ ਹੋ, ਸਾਰਾ ਮੈਂ ਤੁਹਾਨੂੰ ਸਹੀ ਦਿਖਾ ਰਿਹਾ। ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਜੋ ਹੈ ਕੱਢ ਲਵਾਂਗੇ, ਦੇਖ ਸਕਦੇ ਹੋ ਤੁਸੀਂ। ਸੌਰੀ ਥੋੜ੍ਹਾ ਜਿਹਾ ਕੈਮਰੇ ਵਿੱਚ ਨਹੀਂ ਆਇਆ। ਤਾਂ ਦੇਖ ਸਕਦੇ ਹੋ ਕਿੰਨੀ ਵਧੀਆ ਲੁੱਕ ਨਾਲ ਇਸ ਨੂੰ ਹੋਇਆ। ਤੁਸੀਂ ਚਾਹੇ ਤਾਂ ਇਸ 'ਤੇ ਪੇਚ ਵੀ ਕੱਸ ਸਕਦੇ ਹੋ, ਪਰ ਇਸ ਨੂੰ ਹੈ ਜੋ ਚਾਰੇ ਪਾਸੇ ਬਲੈਕ ਟੇਪ ਦਾ ਯੂਜ਼ ਕਰੂੰਗਾ, ਕਿਉਂਕਿ ਇਸ ਦੀ ਲੁੱਕ ਬਹੁਤ ਵਧੀਆ ਬਣ ਜੂਗੀ।
ਲੁੱਕ ਵਧੀਆ ਬਣਾਉਣ ਵਾਸਤੇ ਮੈਨੇ ਬਲੈਕ ਟੇਪ ਦਾ ਯੂਜ਼ ਕੀਤਾ। ਤੁਸੀਂ ਪੇਚ ਵੀ ਕੱਸ ਸਕਦੇ ਹੋ, ਪੇਚ ਨਾਲ ਥੋੜ੍ਹੀ ਜਿਹੀ ਮਜ਼ਬੂਤੀ ਆ ਜੂਗੀ। ਅਤੇ ਹੁਣ ਆਪਾਂ 3 ਪਿਨ ਜੋ ਪਲੱਗ ਹੈ 3 ਪਿਨ ਪਲੱਗ ਲਾਵਾਂਗੇ। 3 ਪਿਨ ਟੋਪ ਕਹਿੰਦੇ ਨੇ ਇਹਨੂੰ। 30 ਰੁਪਏ ਦਾ ਮਿਲ ਜਾਂਦਾ ਹੈ ਬਾਜ਼ਾਰ ਵਿੱਚੋਂ। ਤਾਂ ਤੁਸੀਂ ਦੇਖ ਸਕਦੇ ਹੋ ਟੈਸਟਿੰਗ ਟਾਈਮ ਆ। ਤਾਂ ਹੁਣ ਇਸ ਨੂੰ ਟੈਸਟ ਕਰਨ ਵਾਸਤੇ ਮੈਨੇ ਮੇਨ ਸਪਲਾਈ ਹੈ ਜੋ ਦੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਜਦੋਂ ਮੈਂ ਸਵਿੱਚ ਔਨ ਕੀਤੀ ਤਾਂ ਇੰਡੀਕੇਟਰ ਚੱਲ ਗਿਆ ਹੈ। ਤਾਂ ਹੁਣ ਆਪਾਂ ਸਵਿੱਚ ਬੰਦ ਕੀਤੀ ਤਾਂ ਇੰਡੀਕੇਟਰ ਬੰਦ ਹੋ ਗਿਆ ਹੈ। ਅਤੇ ਹੁਣ ਆਪਾਂ ਇਸ ਨੂੰ ਟੈਸਟ ਕਰਦੇ ਹਾਂ। ਇਸ ਦੇ ਵਿੱਚ ਆਪਾਂ ਜੋ ਆਪਾਂ ਨੇ ਟੈਸਟ ਲੈਂਪ ਬਣਾਇਆ ਸੀ ਪਿਛਲੀ ਵੀਡੀਓ 'ਚ, ਅਗਰ ਤੁਹਾਨੂੰ ਉਹ ਵੀਡੀਓ ਨਹੀਂ ਦੇਖੀ ਤਾਂ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਆਪਾਂ ਟੈਸਟ ਲੈਂਪ ਦੀ ਮਦਦ ਨਾਲ ਇਸ ਨੂੰ ਟੈਸਟ ਕਰਦੇ ਹਾਂ ਕਿ ਇਹ ਸਹੀ ਵਰਕ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਸਹੀ ਵਰਕ ਕਰ ਰਿਹਾ ਹੈਗਾ। ਸਾਰੇ ਪਲੱਗ ਨੇ ਜੋ ਸਹੀ ਵਰਕ ਕਰ ਰਹੇ ਨੇ ਸ਼ੌਕਟ। ਤਾਂ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਅਤੇ ਹੋਰ ਨਵੀਆਂ ਆਉਣ ਵਾਲੀਆਂ ਵੀਡੀਓ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਥੈਂਕਸ।